हेलो दोस्तों, ये ब्रॉड वैली दी पार्क है तो ਅਸੀਂ ਇੱਥੇ ਕਾਫੀ ਇੰਜੋਏ ਕੀਤਾ। 2-3 ਘੰਟੇ ਅਸੀਂ ਇੱਥੇ ਸਪੈਂਡ ਕੀਤੇ। ਬੱਚਿਆਂ ਨੇ ਵੀ ਖੂਬ ਇੰਜੋਏ ਕੀਤਾ। ਸਾਡੇ ਮੰਮੀ ਜੀ ਨੇ ਹਿਮਾਚਲੀ ਪਹਿਰਾਵਾ ਪਹਿਨਿਆ ਸੀ ਤੇ ਸੁਣਨ ਚ ਆਇਆ ਹੈ ਕਿ ਇਹ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਡੈਮ ਹੈ ਤੇ ਉਹਦੇ ਵਿੱਚੋਂ ਹੀ ਛੋਟੀ ਜਿਹੀ ਲੇਕ ਕੱਢੀ ਹੋਈ ਹੈ ਤੇ ਇਹ ਨੈਚੁਰਲ ਫਾਊਂਟੇਨ ਹੈ ਜਿਹਦੇ ਵਿੱਚੋਂ ਖੁਦ ਹੀ ਪਾਣੀ ਜਿਹੜਾ ਹੈ ਨਿਕਲਦਾ ਹੈ।